ਦੇ ਦੇਣਾ ਸੀ ਮੈਂ ਕਿਹਾ ਆ ਹੁਣ ਧੁੱਪ ਤੇਜ਼ ਹੋ ਗਈ ਸ਼ਾਨ ਹੈ चलो भी सही है क्योंकि तुम वीडियो बनाते नहीं रहे ना दस मसला बनता पता साढ़ा दिन मसला बनता है किन्ने दिन चैनल चलो यार ਭਾਈ ਹੱਥ ਬੰਦਾ ਹੀ ਆ ਰੋਜ਼ੇ ਨਾ ਹੁੰਦੇ ਦੁਕਾਨ ਆਹੋ ਕੋਈ ਲਾਵਾਂਗੇ ਹਿਸਾਬ ਉਹਨਾਂ ਨੂੰ ਮਾਰ ਗਿਆ ਮੈਂ ਹੁਣ ਧੁੱਪ ਆ ਜਾਂਦੀ ਆਵੇ ਨਾ ਇੱਧਰ ਨਮਾਜ਼ ਗੁਜ਼ਾਰਾ ਕਰ ਲੈਣੇ ਉਹ ਬੇਰੀ ਨਾ ਬੰਨ ਦਿਆਂਗੇ ਇੱਕ ਇੱਧਰੋਂ ਇਹਦੇ ਨਾਲ ਬੰਨ ਭਾਈ ਫੇਸਬੁੱਕ ਤੇ ਸੁੱਟੋ ਨਾ ਹਿਸਾਬ ਆਇਓ ਇੱਧਰ ਅਗਲੀ ਸਾਈਡ ਤੇ